शिव के दरवेश चैनल विच तुहाडा बहुत बहुत स्वागत है जी। आस है तुसीं सब ठीक होवोंगे। अज दी आपां इस वीडियो दे विच गल करांगे कि जो लोग मस्तां नूं पागल कह दिंदे ने, होर कुछ बड़ा बोलदे ने, तां अज आपां उहनां लोकां बारे गल करांगे। तां समां ना खराब करदे होए सिद्धा वीडियो वल चलदे हां जी। अज दी आपां इस वीडियो दे विच मैया सरकार जी, फलौर वाली सरकार दा किस्सा तुहाडे नाल सांझा करांगे। हुण जो उत्थे गद्दी नशीन ने निम्मो सरकार जी ने, पर आपां जो ये किस्सा शेयर करदे पए आ उह पहला वाली सरकार मैया सरकार जी दा है। कहिंदे ने कि मैया सरकार जी अपनी इबादत दे विच हमेशा लीन रहिंदे सी, हमेशा रब दी भगती दे विच लीन रहिंदे सी। मैया सरकार जी कपड़े नहीं सी पाउंदे हुंदे, तां कपड़े नहीं पाउंदे सी, हमेशा रब दी भगती दे विच रहिंदे सीगे ते फलौर दे विच घूमदे हुंदे सी। कई लोकां नूं पता सी कि मैया भगवान जी की चीज ने, ते कई लोकां नूं नहीं सी पता कि मैया भगवान जी रब ने, खुद आप रब ने। तां होया कि फलौर दे विच एक अफसर दी ड्यूटी लगी, उह अफसर नूं नहीं सी पता कि मैया जी की चीज ने, मैया सरकार खुद रब ने, उस अफसर नूं नहीं पता सी। ਤਾਂ ਹੋਇਆ ਕਿ ਇੱਕ ਦਿਨ ਅਫਸਰ ਨੇ ਦੇਖਿਆ ਕਿ ਮਈਆ ਜੀ ਫਲੋਰ ਦੇ ਵਿੱਚ ਘੁੰਮ ਰਹੇ ਸੀ ਤੇ ਮਈਆ ਜੀ ਦੇ ਕੱਪੜੇ ਨਹੀਂ ਪਾਏ ਹੋਏ ਸੀ। ਤਾਂ ਉਹ ਅਫਸਰ ਮਈਆ ਜੀ ਨੂੰ ਕਹਿੰਦਾ ਤੁਸੀਂ ਪਾਗਲ ਹੋ, ਤੁਸੀਂ ਕੱਪੜੇ ਨਹੀਂ ਪਾਏ, ਤੁਸੀਂ ਘੁੰਮ ਰਹੇ ਹੋ ਇੱਦਾਂ ਹੀ। ਉਸ ਅਫਸਰ ਨੂੰ ਨਹੀਂ ਪਤਾ ਸੀ ਕਿ ਮਈਆ ਸਰਕਾਰ ਜੀ ਕੌਣ ਨੇ, ਮਈਆ ਸਰਕਾਰ ਜੀ ਦਾ ਕੀ ਰੁਤਬਾ ਹੈ। ਤਾਂ ਉਹ ਅਫਸਰ ਕਹਿੰਦਾ ਜਾ ਕੇ ਕੱਪੜੇ ਪਾ ਕੇ ਆ, ਤੂੰ ਪਾਗਲ ਹੈ, ਇੱਦਾਂ ਹੀ ਘੁੰਮਦੀ ਪਈ ਹੈ। ਤਾਂ ਮਈਆ ਸਰਕਾਰ ਜੀ ਕਹਿੰਦੇ ਕਿ ਪਾਗਲ ਮੈਂ ਨਹੀਂ ਹਾਂ, ਪਾਗਲ ਤੂੰ ਆ। ਕੁਛ ਦਿਨਾਂ ਬਾਅਦ ਉਹ ਅਫਸਰ ਆਪ ਆਪਣੀ ਵਰਦੀ ਪਾੜ ਕੇ ਸ਼ਹਿਰ ਦੇ ਵਿੱਚ ਘੁੰਮਦਾ ਸੀ ਤੇ ਉਹਨਾਂ ਨੇ ਸਰਕਾਰਾਂ ਨੂੰ ਪਾਗਲ ਕਿਹਾ ਸੀ, ਪਰ ਉਹ ਆਪ ਹੀ ਪਾਗਲ ਹੋ ਗਿਆ ਸੀ। ਤਾਂ ਗੁਰਦਾਸ ਮਾਨ ਸਾਹਿਬ ਜੀ ਨੇ ਆਪਣੇ ਇੱਕ ਲਾਈਵ ਸ਼ੋਅ ਵਿੱਚ ਵੀ ਦੱਸਿਆ ਸੀ ਕਿ ਜੋ ਲੋਕ ਮਸਤਾਂ ਲਈ ਇੱਦਾਂ ਦੇ ਸ਼ਬਦ ਵਰਤਦੇ ਨੇ, ਅਸੀਂ ਉਹਨਾਂ ਲਈ ਵੀ ਮਾਫ਼ੀ ਮੰਗਦੇ ਹਾਂ ਹੱਥ ਜੋੜ ਕੇ ਕਿ ਰੱਬਾ ਇਹਨਾਂ ਨੂੰ ਮਾਫ਼ ਕਰੀ, ਇਹਨਾਂ ਨੂੰ ਨਹੀਂ ਪਤਾ ਕਿ ਇਹ ਕੀ ਗੁਨਾਹ ਕਰ ਰਹੇ ਨੇ। ਇਹ ਸੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟਾਂ ਵਿੱਚ ਜੈ ਮਈਆ ਭਗਵਾਨ ਜੀ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਆ, ਉਹਨਾਂ ਦੇ ਮੁਰੀਦ ਬੈਠੇ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਅਤੇ ਤੁਹਾਡਾ ਆਪਣਾ ਚੈਨਲ ਸ਼ਿਵ ਕਾ ਦਰਵੇਸ਼ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।